19वीं सदी के छोटे इतने यूनिवर्सिटी आई है जो सारे पंजाब तक गया। एक सरकारी काल जाके पता कर लो, हम विदर्भा डेढ़ घंटे का दो रहा है। मैं सरकारी कॉलेज लेके आया, पंजाब का मुख्यमंत्री कॉलेज नहीं बना सकता। दसो कई जगह साढ़े कमजोरियां हो सकती है, कांग्रेस पार्टी कई कमजोरियां हो सकती है। उथे कोई माई भगत की याद नहीं बनाई, वो कैप्टन अमरिंदर सिंह से कांग्रेस पार्टी ने बनाई। जिला भी कांग्रेस पार्टी ने मुक्तसर बनाया, बादल का जिला हो जिला कांग्रेस पार्टी बनावे। वो तू पहला तीन बारी प्रकाश सिंह बादल मुख्यमंत्री पंजाब रह गया। कि जे सिखो कांग्रेस आ गई थोड़ा कांग्रेस गला घुट दूगी, ते तुसी आपके दिल चो गल कढ़ी झूठा प्रचार किया। होया कि 250 तो उत्ते वारी सिख पंथ के राज विच मेरे गुरु ग्रंथ साहब नूं पाड़ पाड़ के रूड़ियां ते सुटिया गया। आप पढ़ा के मेरे दसना चाहते सन भी इन्होंने पार्टियां कांग्रेसी है, ये पिछे का फलाने हैं। आओ सिखो कट्ठे हो जाओ, ते सिख की है पंजाब, वो है बादल परिवार, और कोई सिख नहीं है। वो गल उठी पैगी 5 जून में, जेरी गलती दोबारे हो गई। चुप चुपीते कोरोना की आच थोड़े मौत के वरंटा से दस्तखत उस बादल की लोह ने किए। हरसिमरत कौर बादल जो ये ऑर्डिनेंस बनिया, डिंपा जी ने नहीं साइन किए, ना कैप्टन अमरिंदर ने किए, उस हरसिमरत कौर बादल जी मैं मांगे जी उन्हें दस्तखत करते। दस्तखत ता करते भी लोगों को कहड़ा पता लगना भंबल भूसा कोरोना का पिया, आप कभी कह जाएंगे। नरेंद्र मोदी ने आरएसएस की विचारधारा पूरे देश लागू कर दी है। पंजाबी सूबा दो कामों जाना जाता है, एक पंजाब का किसान, दूजा पंजाब के बहादुर कौम से पंजाब बहादुर लोग। पर हम जिमीदार हो नहीं रहा, पढ़िया लिखा उन्होंने मुंडे पढ़े वकालत करते कि इतने 7 करोड़ रुपया ला के आदेश प्रताप सिंह कह रहे हो। मैं समझदा कि अगर और जिनी ताकत गिल साहब को ले आ जाए, ताकत मानसिक ताकत नहीं कलम की ताकत, क्योंकि एमएलए एमएलए होंगे, वजीर वजीर ही होंगे, ते सौरा मुख्यमंत्री हो गए फिर गल हो रही होंगी। मंडी ना बनी हो, यूनिवर्सिटी ना आई हो, क्योंकि एक लोग चाहते सन, ये लोग चाहते सन, इन्हां दे पिछे राजनीति होर सी कि असी वड्डे राज घराने हैं, सरदार प्रताप सिंह कैरो दे असी वारस हाँ, सरदार प्रकाश सिंह बादल दे असी जवाई है। ये वड्डे लोग, मैं जिन्ने वड्डे लोग डिंपा जी वेखे ते वड्डे लोगों के हल्कियां च मैं गया, क्योंकि मेरा किहड़ा बाप कोई मंत्री सी, मेरा बाप तां सरपंच भी नहीं सी। आप भी आप राजनीति शुरू की, जिवें तुसी कहा ये लंडन तो पढ़ के आए, कोई अमरीका चो पढ़ के आया, ये चाहते सन कि अगर जिमीदार का पुत पढ़ गया ये 5 यूनिवर्सिटी लेके आ सकते सन। ये तो उन्होंने ताकत कलम की ताकत च गिल साहब उन्होंने पैर बराबर भी नहीं, थोड़ी ताकत नाल उन्होंने उत्ते है, लेकिन कलम की ताकत उन्होंने को ज्यादा सी। 5 यूनिवर्सिटियां, 50 कॉलेज, 100 मंडियां, 100-200 नवीं सड़कां वड्डियां थोड़े हल्के च कट सकते सी। इन्नी ताकत सरदार आदेश प्रताप सिंह कहरो को सी। पर अगर जग का पुत पड़ गया तो बाबे नूं मूर्ख किवें बनाऊंगा, ये किवें कहूंगा भी छटियां तो सीमेंट बनाउण दी फैक्टरी ला दूंगा। जे जग का पुत पड़ गया खुशहाल हो जाएगा, चंडीगढ़ जाएगा, अमृतसर साहब जाएगा, उन्हें अकल आएगी, अकल आएगी तो अमरीका की गल करेगा, नावल पढ़ेगा। इसे करके उठ बोते ते घोड़ियां दी गल करके थानू वरा के रखिया, तुसी पछड़े हो। 21वीं सदी च थोड़े इतने यूनिवर्सिटी आई है जो सारे पंजाब च बन गईआं, वह भी कृपा गिल साहब की हुई तो कांग्रेस पार्टी की हुई। आदेश प्रताप 5 यूनिवर्सिटियां लेके आ सकता सी, लेकिन थानू अनपढ़ रखने के मारे ने आज जो मुंडे फिरते हैं कि 11 पढ़िया करेंगे,
ਉਦੋਂ ਬਾਅਦ ਉਹੀ ਬਾਪੂ ਦਾ ਬੋਤਾ, ਉਹੀ ਬਾਪੂ ਦਾ ਟਰੈਕਟਰ, ਉਹੀ ਹਲ, ਤੇ ਇਹਨਾਂ ਨੂੰ ਵੀ ਅਸੀਂ ਮੂਰਖ ਬਣਾਵਾਂਗੇ। ਇਹੀ ਗੱਲ ਬਾਦਲ ਸਾਹਿਬ ਨੇ ਕੀਤੀ। ਬੀਬਾ ਜੀ, ਬਾਦਲ ਚਾਰ ਵਾਰੀ ਗਿੱਦੜ ਦੇ ਲੜਿਆ ਤੇ ਬਾਦਲ ਦੇ ਨਾਲ ਸਾਡੀਆਂ ਹੱਦਾਂ ਲੜਦੀਆਂ ਲੰਬੀ, ਤੇ ਗਿੱਦੜਬਾ ਨਾਲ ਨਾਲ ਹੈ। ਤੁਹਾਡੇ ਰਿਸ਼ਤੇਦਾਰ ਹੋਣੇ ਉੱਥੇ ਭੂੰਦੜ ਪਿੰਡ, ਵਾਦੀਆਂ ਪਿੰਡ, ਇੱਕ ਸਰਕਾਰੀ ਕਾਲਜ ਨਹੀਂ ਬਣਾਇਆ, ਇੱਕ ਸਰਕਾਰੀ ਕਾਲਜ। ਜਾ ਕੇ ਪਤਾ ਕਰ ਲਓ, ਆਹ ਗਿੱਦੜਬਾ ਡੇਢ ਘੰਟੇ ਦਾ ਦੋਵਾਂ ਦਾ ਰਾਹ ਹੈ। ਮੈਂ ਸਰਕਾਰੀ ਕਾਲਜ ਲੈ ਕੇ ਆਇਆ, ਪੰਜਾਬ ਦਾ ਮੁੱਖ ਮੰਤਰੀ ਕਾਲਜ ਨਹੀਂ ਬਣਾ ਸਕਦਾ ਸੀ? ਦੱਸੋ, ਜੇ ਰਾਜਾ ਵੜਿੰਗ ਜਿਹਦੇ ਕੋਲੇ ਬਾਦਲ ਤੇ ਨੌ ਜਿੰਨੀ ਤਾਕਤ ਹੈ, ਨੌ ਜਿੰਨੀ, ਮੈਂ ਮੁੱਖ ਮੰਤਰੀ ਦੀਆਂ ਮਿੰਨਤਾਂ ਕਰਕੇ ਕੰਮ ਕਰਾਇਆ 150 ਵਾਰੀ। ਇਹ ਮੁੱਖ ਮੰਤਰੀ 5 ਵਾਰੀ ਰਿਹਾ, ਤੇ ਜੇ ਗਿੱਦੜ ਬਏ ਤੇ ਸਰਕਾਰੀ ਕਾਲਜ ਨਹੀਂ ਲੈ ਕੇ ਆਏ। ਇਹਦੇ ਪਿੱਛੇ ਮਾਨਸਿਕਤਾ ਹੋਰ ਹੈ ਪੰਜਾਬੀਓ, ਜਿਹੜੀ ਤੁਸੀਂ ਸਮਝ ਨਹੀਂ ਪਾਏ, ਅੱਜ ਤੱਕ ਵੀ ਸਮਝ ਨਹੀਂ ਪਾਏ। ਅੱਜ ਵੀ ਮੈਨੂੰ ਸ਼ਰਮ ਆਉਂਦੀ ਹੈ। ਸਾਡੀ ਪਾਰਟੀ ਕੋਈ ਬਹੁਤੀ ਚੰਗੀ ਪਾਰਟੀ ਨਹੀਂ ਹੋ ਸਕਦੀ। ਮੈਂ ਕਹਿੰਦਾ ਅਸੀਂ ਕਈ ਗੱਲਾਂ 'ਚ ਸਾਡੇ ਕਮਜ਼ੋਰੀਆਂ ਹੋ ਸਕਦੀਆਂ, ਕਾਂਗਰਸ ਪਾਰਟੀ 'ਚ ਕਈ ਕਮਜ਼ੋਰੀਆਂ ਹੋ ਸਕਦੀਆਂ, ਲੇਕਿਨ ਜਿਹੜਾ ਅਕਾਲੀ ਦਲ ਬਾਦਲ ਦਾ ਝੰਡਾ ਲਾਉਂਦਾ, ਮੈਂ ਕਹਿੰਦਾ ਉਹ ਵੱਡਾ ਹੀ ਨਹੀਂ। ਤੁਸੀਂ ਕਾਂਗਰਸ ਦਾ ਝੰਡਾ ਲਾ ਸਕਦੇ ਹੋ, ਤੁਸੀਂ ਨਵੀਂ ਕਿਸੇ ਪਾਰਟੀ ਦਾ ਝੰਡਾ ਲਾ ਸਕਦੇ ਹੋ। ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟ ਕੇ ਮੂਰਖ ਬਣਾ ਕੇ ਖਾ ਲਿਆ, 40 ਮੁਕਤਿਆਂ ਦੀ ਧਰਤੀ ਸਾਡੇ ਵੀ ਹੈ, ਮਾਝੇ ਦੀ ਚੰਨਣੀ, ਮਾਈ ਭਾਗੋ, ਅਸੀਂ ਮਾਈ ਭਾਗੋ ਦੀਆਂ ਗੱਲਾਂ ਕਰਦੇ ਹਾਂ। ਮੁਕਤਸਰ ਸਾਹਿਬ ਲਿਆ ਕੇ ਲੜੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਤੱਕ ਪਾਤਸ਼ਾਹ ਦੇ ਨਾਂ, ਇਹਨਾਂ ਨੇ ਉਹ ਜ਼ਿਲ੍ਹਾ ਨਹੀਂ ਬਣਾਇਆ, ਉੱਥੇ ਕੋਈ ਮਾਈ ਭਾਗੋ ਦੀ ਯਾਦ ਨਹੀਂ ਬਣਾਈ। ਉਹ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬਣਾਈ, ਜ਼ਿਲ੍ਹਾ ਵੀ ਕਾਂਗਰਸ ਪਾਰਟੀ ਨੇ ਮੁਕਤਸਰ ਬਣਾਇਆ। ਬਾਦਲ ਦਾ ਜ਼ਿਲ੍ਹਾ ਹੋਵੇ ਤੇ ਜ਼ਿਲ੍ਹਾ ਕਾਂਗਰਸ ਪਾਰਟੀ ਬਣਾਵੇ। ਉਦੋਂ ਪਹਿਲਾਂ 3 ਵਾਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਰਹਿ ਗਿਆ ਸੀ। ਜ਼ਿਲ੍ਹਾ ਬੇਅੰਤ ਸਿੰਘ ਨੇ 95-96 ਚ ਜਦੋਂ ਮੌਤ ਹੋਈ, ਉਦੋਂ ਬਾਅਦ ਹਰਚਰਨ ਸਿੰਘ ਬਰਾੜ ਬਣੇ, ਉਹਨਾਂ ਨੇ ਬਣਾਇਆ। ਬਾਦਲ ਪਹਿਲਾਂ ਬਣਾ ਸਕਦਾ ਸੀ, ਪਰ ਬਾਦਲ ਇਹ ਚਾਹੁੰਦਾ ਸੀ ਜੇ ਜ਼ਿਲ੍ਹਾ ਬਣ ਗਿਆ, ਜ਼ਿਲ੍ਹੇ 'ਚ DC ਆਊ, SSP ਆਊ, ਤਰੱਕੀ ਹੋਊ, ਦਫ਼ਤਰ ਖੁੱਲਣਗੇ, ਲੋਕ ਆਵਾਜਾਈ ਵਧੂ, ਧੰਦਾ ਵਧੂ, ਕਾਰੋਬਾਰ ਵਧੂ। ਜੇ ਕਾਰੋਬਾਰ ਵਧੂ ਤਾਂ ਮੁੰਡਿਆਂ ਨੂੰ ਅਕਲ ਆ ਜੂ, ਤੇ ਮੁੰਡਿਆਂ ਨੂੰ ਅਕਲ ਆ ਜੂ ਤਾਂ ਫੇਰ ਮੇਰੀਆਂ ਸੰਗਤ ਦਰਸ਼ਨ ਦੇ ਵਿੱਚ ਕਿਸੇ ਨੇ ਗੱਲਾਂ ਨਹੀਂ ਸੁਣਨੀ। ਅੱਜ ਲੋਕ ਇਨਕਲਾਬ ਕਰ ਦਿੰਦੇ ਆ। ਅਗਰ ਗਿੱਲ, ਹਰਮਿੰਦਰ ਸਿੰਘ ਗਿੱਲ ਆਪਦੇ ਜਵਾਈ ਨੂੰ, ਆਪਦੇ ਪੁੱਤ ਨੂੰ ਚੇਅਰਮੈਨ ਮੰਤਰੀ ਬਣਾ ਦੇ, ਆਪਦੀ ਨੂੰਹ ਨੂੰ ਵੀ ਕੇਂਦਰ ਚ ਵਜ਼ੀਰ ਬਣਾ ਦੇ, ਤੁਸੀਂ ਸਾਰੇ ਵਿਰੋਧ ਕਰਦੇ ਹੋਗੇ, ਲੇਕਿਨ ਬਾਦਲ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ। ਜਵਾਈ ਮੁੰਡਾ, ਮੁੰਡੇ ਦੀ ਘਰ ਵਾਲੀ, ਮੁੰਡੇ ਦਾ ਸਾਲਾ, ਕੋਈ ਵਿਰੋਧ ਨਹੀਂ ਕੀਤਾ। ਕਿਉਂ? ਦਿਮਾਗ ਨੂੰ ਸਮਝ ਨਹੀਂ ਆਉਣ ਦਿੱਤੀ। ਤੁਹਾਨੂੰ ਇੱਕ ਹੀ ਗੱਲ ਰੱਖੀ, ਸਿੱਖੀ ਦੀ ਗੱਲ, ਤੁਹਾਨੂੰ ਇਹ ਕਿਹਾ ਕਿ ਕਾਂਗਰਸ ਪਾਰਟੀ ਸਿੱਖਾਂ ਨੂੰ ਮਾਰੂ ਪਾਰਟੀ ਹੈ। ਤੁਸੀਂ ਕੁਝ ਨਹੀਂ ਵੇਖਿਆ, ਅੱਖਾਂ ਬੰਦ ਕਰਕੇ ਤੁਸੀਂ ਵੋਟਾਂ ਠਾ ਠਾ ਕਰਕੇ ਪਾਉਂਦੇ ਰਹੇ। ਰਾਜੇਸ਼ ਪ੍ਰਤਾਪ ਸਿੰਘ ਜੀ ਨੂੰ ਘਰੇ ਬੈਠੇ ਚੰਡੀਗੜ੍ਹ ਨੂੰ ਜਿਤਾਉਂਦੇ, ਤੁਹਾਡੇ ਮਨ ਚ ਭਾਤੀ ਇੱਥੇ ਗੱਲ ਕਿ ਜੇ ਸਿੱਖੋ ਕਾਂਗਰਸ ਆ ਗਈ, ਤੁਹਾਡਾ ਕਾਂਗਰਸ ਗਲਾ ਘੁੱਟ ਦੂਗੀ, ਤੇ ਤੁਸੀਂ ਆਪਦੇ ਦਿਲ ਚੋਂ ਗੱਲ ਕੱਢੀ, ਝੂਠਾ ਪ੍ਰਚਾਰ ਕੀਤਾ, ਤੇ ਹੋਇਆ ਕੀ? 250 ਤੋਂ ਉੱਤੇ ਵਾਰੀ ਸਿੱਖ ਪੰਥ ਦੇ ਰਾਜ ਦੇ ਵਿੱਚ ਮੇਰੇ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਪਾੜ ਕੇ ਰੋੜੀਆਂ ਤੇ ਸੁੱਟਿਆ ਗਿਆ। 250 ਤੋਂ ਉੱਤੇ ਵਾਰੀ ਕਾਂਗਰਸ ਆਈ ਹੈ। ਬੀਬਾ ਜੀ ਬੇਸ਼ੱਕ ਦਾੜੀ ਕੱਟਦੇ, ਮੈਂ ਰੱਖਦਾ ਹੀ, ਪਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਹਨਾਂ ਨਾਲੋਂ ਜ਼ਿਆਦਾ ਸਤਿਕਾਰ ਕਰਦਾ। ਮੈਂ ਅੰਡਾ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ। 250 ਵਾਰੀ ਪਾੜਿਆ, ਹੁਣ ਕਿੱਥੇ? ਹੁਣ ਸ਼ਰਾਰਤੀ ਕਿੱਥੇ? ਹੁਣ ਬੇਅਦਬੀ ਕਿਉਂ ਨਹੀਂ ਹੋਈ? ਦੱਸੋ ਬਈ, ਕਿਉਂ ਨਹੀਂ ਹੋਈ? ਇਹ ਬੇਅਦਬੀਆਂ ਆਪ ਕਰਾਈਆਂ, ਪਾੜੋ ਤੇ ਰਾਜਨੀਤੀ ਕਰਨਾ ਚਾਹੁੰਦੇ ਸਨ,
ਲੋਕਾਂ ਚ ਭੜਕਮ ਮਚਾਉਣਾ ਚਾਹੁੰਦੇ ਸਨ ਉਹ ਗੱਲ ਪੁੱਠੀ ਪੈ ਗਈ ਆਪ ਪੜਾ ਕੇ ਫਿਰ ਇਹ ਦੱਸਣਾ ਚਾਹੁੰਦੇ ਸਨ ਵੀ ਇਹਨਾਂ ਨੇ ਪਾਰਟੀਆਂ ਕਾਂਗਰਸੀ ਹੈ ਇਹਦੇ ਪਿੱਛੇ ਦਾ ਫਲਾਨੇ ਹੈ ਤੇ ਆਓ ਸਿੱਖੋ ਇਕੱਠੇ ਹੋ ਜਾਓ ਤੇ ਸਿੱਖ ਕੀ ਹੈ ਪੰਜਾਬ ਉਹ ਹੈ ਬਾਦਲ ਪਰਿਵਾਰ ਹੋਰ ਕੋਈ ਸਿੱਖ ਨਹੀਂ ਹੈ ਉਹ ਗੱਲ ਪੁੱਠੀ ਪੈ ਗਈ ਰੱਬ ਵੀ ਕੋਈ ਚੀਜ਼ ਹੈ ਹੱਥ ਦਾ ਤੇ ਖੁਦਾ ਦਾ ਮਹਿਰ ਹੈ ਉਹ ਬਗਾੜੀ ਕਾਂਡ ਪੁੱਠਾ ਪੈ ਗਿਆ ਬੰਦੇ ਮਾਰਤੇ ਜਾਲੀ ਬਣਾਤੇ ਜਾਲੀ ਮੁਕਾਬਲਾ ਬਣਾਤਾ ਉਹ ਸਾਰੀ ਤਬਦੀਸ਼ ਹੋ ਰਹੀ ਹੈ ਅਸੀਂ ਨਹੀਂ ਸਿਆਣੇ ਕੁਦਰਤ ਸਿਆਣੀ ਹੈ ਬਾਦਲਾਂ ਨੂੰ ਕੌਣ ਸਿਆਣਾ ਹੈ ਕੌਣ ਚਲਾਕ ਹੈ ਉੱਠ ਤੇ ਬੈਠਾ ਕੁੱਤਾ ਵੱਢ ਗਿਆ ਇਹ ਕੰਮ ਕਰਾਇਆ ਔਰ ਕਰਾਇਆ ਗੁਰੂ ਨਾਲ ਤੇ ਉਸ ਗੁਰੂ ਨਾਲ ਕੰਮ ਕਰਾਉਣ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਮੈਂ 18,000 ਵੋਟਾਂ ਨਾਲ ਹਾਰੇ ਕੱਲ ਦੀ ਭੂਤਨੀ ਸਿਵਿਆਂ ਚੰਦ ਵਾਲਾ ਕੰਮ ਹੈ ਮੇਰਾ ਕੱਲਾ ਜਾਣਾ ਸੀ ਮੈਂ ਤੇ ਮੇਰੇ ਘਰ ਵਾਲੀ ਪ੍ਰਚਾਰ ਵਾਲੇ ਉੱਥੇ ਸੁਖਬੀਰ ਮਜੀਠਾ ਮਲੂਕਾ ਭੂੰਦੜ ਵੱਡਾ ਬਾਦਲ ਛੋਟਾ ਬਾਦਲ ਤੇ ਮੇਰਾ ਗਿੱਦੜਵਾ ਇਲਾਕਾ ਵੀ ਨਹੀਂ ਵਿੱਚ ਆਉਂਦਾ ਮੇਰਾ ਜਿਹੜਾ ਹੱਕ ਹੈ ਗਿੱਦੜਵਾ ਜਿੱਥੋਂ ਮੈਂ ਦੋ ਵਾਰੀ MLA ਬਣਿਆ ਉਹ ਵਿੱਚ ਨਹੀਂ ਆਉਂਦਾ ਤੇ 18,000 ਤੇ ਹਾਰੇ ਥੋੜੀ ਜਿਹੀ ਗੜਬੜ ਹੋ ਗਈ ਕਈ ਬੰਦੇ ਮਾੜਾ ਮੋਟਾ ਇੱਧਰ ਉੱਧਰ ਗੋਲਮੋਲ ਕਰ ਗਏ ਪਰ ਕੋਈ ਗੱਲ ਨਹੀਂ ਪਰਮਾਤਮਾ ਬੜੀ ਆਪੇ ਕਿਤੇ ਨਾ ਕਿਤੇ ਮੋੜ ਦਿੰਦਾ ਤੇ ਮੈਂ ਕਹਿ ਰਿਹਾ ਸੀ 5 June ਨੂੰ ਜਿਹੜੀ ਗਲਤੀ ਦੁਬਾਰੇ ਹੋ ਗਈ ਚੁੱਪ ਚਪੀਤੇ ਕਰੋਨਾ ਦੀ ਆੜ ਚ ਤੁਹਾਡੇ ਮੌਤ ਦੇ ਵਰੰਟਾਂ ਤੇ ਦਸਤਖਤ ਉਸੇ ਬਾਦਲ ਦੀ ਨੋਹ ਨੇ ਕੀਤੇ ਹਰਸਿਮਰਤ ਕੌਰ ਬਾਦਲ ਨੇ ਜਦੋਂ ਇਹ ਆਰਡੀਨੈਂਸ ਬਣਿਆ ਡਿੰਪਾ ਜੀ ਨੇ ਨਹੀਂ ਸਾਈਨ ਕੀਤੇ ਨਾ ਕੈਪਟਨ ਅਮਰਿੰਦਰ ਨੇ ਕੀਤੇ ਉਸੇ ਹਰਸਿਮਰਤ ਕੌਰ ਬਾਦਲ ਜਿਹੜੀ ਕਹਿੰਦੀ ਮੈਂ ਮਰ ਕੇ ਦੀ ਉਹਨੇ ਦਸਤਖਤ ਕਰਤੇ ਦਸਤਖਤ ਤਾਂ ਕਰਤੇ ਵੀ ਲੋਕਾਂ ਨੂੰ ਕਿਹੜਾ ਪਤਾ ਲੱਗਣਾ ਭੰਬਲ ਭੁੱਸਾ ਕਰੋਨਾ ਦਾ ਪਿਆ ਆਪਾਂ ਕੱਢ ਕੇ ਗੇਮ ਲੈ ਜਾਵਾਂਗੇ ਪਰ ਹੁਣ ਜ਼ਿਮੀਦਾਰ ਉਹ ਨਹੀਂ ਰਿਹਾ ਪੜ੍ਹਿਆ ਲਿਖਿਆ ਉਹਨਾਂ ਦੇ ਮੁੰਡੇ ਪੜ੍ਹੇ ਵਕਾਲਤ ਕਰਦੇ ਫਿਰ ਉਹ ਕਿਸਾਨ ਯੂਨੀਅਨ ਤੇ ਲੋਕਾਂ ਨੇ ਵੇਖਿਆ ਵੀ ਆ ਤਾਂ ਧੱਕਾ ਕਰਤਾ ਫਿਰ ਸਫਾਈ ਦਿੱਤੀ ਪੋਸਟਰ ਲਾਏ ਖੇਤੀਬਾੜੀ ਮੰਤਰੀ ਨੂੰ ਲੈ ਕੇ ਆਏ ਵੀਡੀਓ ਬਣੀ ਉਹ ਕਹਿੰਦੀ ਮੈਂ ਨਹੀਂ ਕਹਿੰਦੀ ਵੀ ਇਹ ਕਿਸਾਨ ਵਿਰੋਧੀ ਬਿੱਲ ਹੈ ਇਹ ਤਾਂ ਕਿਸਾਨ ਕਹਿੰਦੇ ਵੀਡੀਓ ਵੀ ਆ ਗਈ ਤੁਸੀਂ ਸੁਣੀਆ ਨਕਲੀ ਤਾਂ ਨਹੀਂ ਬਣਾਈ ਕੋਈ ਸੁਖਬੀਰ ਸਫਾਈਆਂ ਦੇਵੇ ਜਦੋਂ ਅੰਗ ਚ ਗਿਆਰੀ ਭਾਂਬੜ ਮੱਚ ਗਿਆ ਤਾਂ ਫਿਰ ਅਸਤੀਫਾ ਦੇਤਾ ਫਿਰ ਵੇਖੋ ਰੱਬ ਕਰਾਉਂਦਾ ਕਰੇ ਕਰਾਵੇ ਆਪੇ ਆਪ ਫਿਰ ਨਾਲ ਦੀ ਨਾਲ ਬਿਆਨ ਆਇਆ ਵੀ ਅਸਤੀਫਾ ਦੇਤਾ ਲੇਕਿਨ ਭਾਜਪਾ ਨਾਲ ਰਿਸ਼ਤਾ ਜਾਰੀ ਰਹੇਗਾ ਕਿਸਾਨ ਫੇਰ ਅੜ ਗਿਆ ਉਹ ਕਹਿੰਦਾ ਪੁੱਤ ਮੇਰੇ ਘਰੋਂ ਫੇਰ ਨਹੀਂ ਬਾਹਰ ਨਿਕਲਦੇ ਬਾਹਰ ਚ ਬੈਠੇ ਆ ਬਾਦਲ ਫਿਰ ਉਹਨਾਂ ਨੇ ਆਖਿਆ ਫੇਰ ਕੰਮ ਖਰਾਬ ਹੋ ਗਿਆ ਫੇਰ ਕਿਹਾ ਵੀ ਸਾਡਾ ਹੁਣ ਨਾਤਾ ਕੋਈ ਨਹੀਂ ਭਾਜਪਾ ਦੇ ਨਾਲ ਤੇ ਫੇਰ 10 ਦਿਨਾਂ ਬਾਅਦ ਜਾ ਕੇ ਦਿੱਲੀ ਉਸੇ ਭਾਜਪਾ ਦੀ ਪ੍ਰਸ਼ੰਸਾ ਕਰਤੀ ਕੱਲ ਪਰਸੋਂ ਏਮਸ ਦਾ ਉਦਘਾਟਨ ਸੀਗਾ ਬਠਿੰਡੇ ਉੱਥੇ ਵੀ ਪ੍ਰਸ਼ੰਸਾ ਕੀਤੀ ਕਹਿਣ ਦਾ ਮਤਲਬ ਸਭ ਇੱਕ ਮੁੱਠ ਹੈ ਇਹਦੇ ਪਿੱਛੇ ਕਾਰਨ ਕੀ ਹੈ ਨਰਿੰਦਰ ਮੋਦੀ ਨੇ RSS ਦੀ ਵਿਚਾਰਧਾਰਾ ਪੂਰੇ ਦੇਸ਼ ਚ ਲਾਗੂ ਕਰ ਦਿੱਤੀ ਹੈ RSS ਦੀ ਲੇਕਿਨ ਪੰਜਾਬ ਹੀ ਮੰਨਣ ਲਈ ਤਿਆਰ ਨਹੀਂ ਪੰਜਾਬ ਦਾ ਲੋਕ ਹੀ ਨਹੀਂ ਮੰਨਣ ਵਾਲੇ ਮਰ ਜਾਣਗੇ ਕਿੰਨੇ ਕੁ ਪੰਜਾਬੀ ਇੰਨੇ ਲੇਕਿਨ ਕਾਰਗਿਲ ਦੀ ਲੜਾਈ ਚ ਪੰਜਾਬੀ ਦੀ ਗੱਲ ਹੁੰਦੀ ਹੈ ਘੱਟਰ ਦੀ ਲੜਾਈ ਪੰਜਾਬੀ ਦੀ ਗੱਲ ਹੁੰਦੀ ਹੈ 65 ਦੀ ਲੜਾਈ ਚ ਪੰਜਾਬੀ ਦੀ ਗੱਲ ਹੁੰਦੀ ਹੈ ਕਿਉਂ ਬਰਾਦਰੀਆਂ ਤਾਂ ਹੋਰ ਵੀ ਬਹੁਤ ਹੈ ਪੰਜਾਬੀ ਅਣਖਿਲੇ ਤੇ ਗੈਰਤਮੰਦ ਹੈ ਪੰਜਾਬੀਆਂ ਨੂੰ ਦੋ ਕੰਮਾਂ ਨਾਲ ਜਾਣਿਆ ਜਾਂਦਾ ਇੱਥੇ ਕੋਲਾ ਨਹੀਂ ਨਿਕਲਦਾ ਇੱਥੇ ਸਿਉਣਾ ਨਹੀਂ ਨਿਕਲਦਾ ਇੱਥੇ ਲੋਹਾ ਨਹੀਂ ਨਿਕਲਦਾ ਪੰਜਾਬੀ ਸੂਬਾ ਦੋ ਕੰਮਾਂ ਨਾਲ ਜਾਣਿਆ ਜਾਂਦਾ ਇੱਕ ਪੰਜਾਬ ਦਾ ਕਿਸਾਨ ਤੇ ਦੂਜਾ ਪੰਜਾਬ ਦੇ ਬਹਾਦਰ ਕੌਮ ਤੇ ਪੰਜਾਬ ਬਹਾਦਰ ਲੋਕ ਇਹ ਦੋ ਗੱਲਾਂ ਨਾਲ ਜਾਣਿਆ ਜਾਂਦਾ ਤੀਜੀ ਕੋਈ ਗੱਲ ਨਹੀਂ ਪੰਜਾਬ ਚ ਨਹੀਂ ਅਗਲਾ ਕਹਿੰਦਾ ਵੀ ਬਿਹਾਰ ਦਾ ਕੋਲਾ ਉੜੀਸਾ ਦਾ ਕੋਲਾ
राजस्थान का पत्थर थोनू दो गल जाने जाते। दुश्मन बड़ा चलाक है, दुश्मन गुजराती है, तुसी इथों सोचते हो वो इथों सोचते। उन्हें आख्या ईद नहीं मनन, इन्हों मारिया जाए कि उन्हें पणत बनाई, उन्हें क्या FCI पाके रोको। जिन्ना चिकर पंजाब के लोगों नू गोडिया भार नहीं करते, उन्ना चिकर RSS की ईद नहीं मनने, इन्हें भुखा मार दे। कोई घाटे वाली गल नहीं, जो तुम भुखे मर जाओगे, मोहताज हो जाओगे, दिहाड़ी कर लग पोगे, तो फिर सामने वाले बंदे की ईन मन लग पोगे, नहीं तो ईन मनता ही नहीं। किड्डा ही कोई अरबपति हो, गिल साहब प्यार ना बुलाऊगा तो तुम सुनोगे, जे आकड़ करूंगा कोई नहीं सुनता। ये नहीं है गल जो रू है, तो जो भुखा मर रहे बाहर, जो मंग रहा है वो हरेक की ईन मन लूगा। वो थानू गोडिया पार करने वास्ते पंजाब दी बहादुर लोगों ने यह काम किया। पंजाब ते पंजाबियत नाल जुड़िया हर मुद्दा, हर खबर निरपक्ष तरीके नाल तुहाडे तक पहुंचण दी कोशिश विच तुसी वी देवो साडा साथ। तां हुणे लाइक करो साडा फेसबुक पेज, सबसक्राइब करो यूट्यूब ते, अते फॉलो करो इंस्टा अते ट्विटर ते निरपक्ष पोस्ट, खबर दी निरपक्ष आवाज। विजिट करो www.nirpakhpost.com।